आज हो गया स्टार्ट लाइव। हाँ जी बापू खड़ जा। हो गया चल पे खड़ जा। बंदे आ जांदे आउट सपोर्ट बंद कर दे तू। कर दे बस ये कोई चक्कर नहीं पाने माड़ा ब्राइटनेस बदला यार। कोई चक्कर नहीं यार ये तो बाद च बदजू। हाँ जी सत श्री अकाल जी। फेसबुक पेज ते चल चुका लाइव आपका चैनल है। गल्लां बातां कर ली जा रहे हैं अपना परम भाई गरेवाल कंठ भाई होर थोड़ा लाइव शेयर कर दो खिंच के क्योंकि अच्छ गलबात कर ले जा रही है दिल दी अच्छ गलबात करनी है लाइव के खिंच के। बहुत बंदे जुड़ चुके हैं बहुत बहुत धन्यवाद तो थोड़ा बहुत बहुत धन्यवाद। गल्लां करांगे अजक जोड़ा दौर चल रहा है यूट्यूब का ज होर चल रहा है कट वड के वीडियो बहुत दिन पाइया जा रही ने एवं बंदे बदनाम करने के लिए तो साढ़िया भी साढ़े तो भी यह दिन आया साढ़े तो भी यह मुद्दा भड़किया एक दिन साढ़े भी मेरी भी पिंड भी आके बहुत वीड्डी बेइज्जती करी गई सी। अभी थोड़े पिंड आने जी थोड़े पिंड आके इन्ह मुंडिया ने बहुत व्डा क्राइम कर इन्होंने ये कर इन्होंने साड़ी पिंड दे विच आके सत्त च खड़ के भी ये तो जी इन्होंने तो एड्डा व्डा इन्होंने तो बंदे मारते जी इन्होंने तो यह करता जी चौ करता जी जिमें कि असी बड़ा व्डा कोई क्राइम कराया साढ़े फेसबुक पेज से जिमें कि हम सिद्धू मूसेवाले के पिंड जाके गलबात करी गई है। आ मैं गलबात कर ले जा रहा लखे सिधाने की अज साढ़े चलो मैं असी जो कोई चंगा काम करता उन्होंने चंगा काम भी कहने जे कोई माड़ा काम करता उन्होंने माड़ा काम भी कहने जेड़े चंगे काम कर करता वो तारीफ करते हैं जिहड़ियां वो एवं मन के चल साडे वर्गियां लोगों कर साडे वर्गे लोगों गलत करके कंट्रोवर्सी करता है उत्थे वो गलत भी है ठीक है। जिवें कि सिद्धू मूसेवाले दे पिंड जाना जां साडे पिंड जाना उत्थे उहदी गलती भी है जिहड़े वो चंगे काम करदे उहदी असीं तारीफ भी करदे आ। हुण इहने अपने देसी तड़के ते मैं इंटरव्यू देख रहा सीगा इहदी उत्थे गल्लां बातां ने बहुत करियां ने लखे ने कहिंदा भी अपना थोड़ा लाइव होर खिच के शेयर कर दिओ कहिंदा भी ना तो मैनू फेमस होण दी लोड़ है कहिंदा ना मैं कहिंदा मैं तो एक सेवा करदा पंजाबी दी सेवा कर रहा पंजाबी मां बोली दी। नंबर एक जिहड़ी सब तो इंपोर्टेंट गल दसणा भी साडे पिंड आया सी लखे दा काम एक है भी मैं मीडिया नाल लैके जाना मीडिया नूं नाल लैके जाना मैं उत्थे जाके मैं बेइज्जती करनी जिवें कि कई चैनल दे नाल चलदे रहिंदे ने उन्हां नूं कहिंदा भी आ जाओ मैं उत्थे जाके रौला पाउण लई जा रहा तुसीं उत्थे जाके मैं बोलूँगा भी तुसीं उत्थे जाके वीडियो बना पायो जिवें हुण इहदे अपने सिद्धू मूसेवाले दे पिंड गया सीगा जां साडे पिंड आया सीगा क्योंकि साडी गल्लबात इह सी लखे नूं मैं साडे पिंड आया सीगा रात नूं शुरू तो मैं सारी गल्लबात दसण लई जा रहा सुण लो मेरी गल। लखा दा कहिंदा भी मैं तां बहुत चंगा बंदा जिहड़े काम करदा चंगा जिथे उह गलत हैगा ही आ इह गल मन्ननी पैणी आ। लखा कहिंदा भी मैं साडे पिंड रात नूं आया उह गड्डियां भर के लै के दो साडे सरपंच कोल आया असीं चंडीगढ़ सीगे जे असी गलती करी असी मानते हाँ असी गलत वीडियो बनाई सी गलत जी मैं मानता मैं वो वीडियो के है ही नहीं मैं वो वीडियो के है ही नहीं फिर भी चल जारी दोस्ती करके भरावान के करके खड़ना पैंता हूँ भी खड़े रहेंगे चाहे असी हूँ छोटे मोटे गिले चक नहीं पर जी गल सा एक वो तो एक रहनी रहनी है जी गल सी असी मैं उन्होंने कहा लखे मैं बई बन के तू साडे पिंड ना आई यार मैं वीर बन के तू साडे पिंड ना आई सरपंच को बैठा साडे पिंड वाले सरपंच को जाके पुछ लियो मैं उन्होंने फोन पर गलबात कही भी बई बन के तू साडे पिंड ना आई असी बह के तेरे नाल गलबात करन तैयार हाँ तो भाई इदू बाद की गल हुई साडे पिंड ट्रालियां भर के लैके आ गया क्योंकि कारण की सीगा कारण एक ही एक सीगा भी मैं उन्होंने पिंड जाके रौला पावां मैं आपका फेमस होव भी मैं उन्होंने बहरले लोगों को दसण का कारण सी क्योंकि जोड़े बाहर बैठे ने उन्होंने बेचारे की पता मैं वाहेगुरू की सौंह का ही कहना मैं लखे मैं साडे पिंड वाले सरपंच कह लखा दे सरपंच जमा कोले बैठा सगा मैं वाहेगुरू की सौंह लगे मैं सरपंच में यह गल कही मैं असं बह के गल कर तैयार हाँ मैं जे गलती असं गलती भी मनांगे जे सा तो गलती हुई गलती मनांगे पर साडे पिंड आ के ड्रामा करना सानू मैनू अज तिकर ताने बजते तुरे आए ने गे कि तू लखे तो डर गया तू लखे तो डर गया। दूजी सब तो वड्डी गल है कि जो महाराज पिंड असी साडे उत्थे बुलाया असी मीटिंग रखी जिहड़ी सारी गल सी उत्थे साडी गलबात हुई जदों असी मोहाली तो चंडीगढ़ तो चलन लगते हैं लखे ने गलबात फोन ते मैं लखे नाल फोन ते गलबात करी कॉन्फ्रेंस से मैं लखे असी थोड़े जाने आवेंगे मैं बई बन के वीडियो बना के साडा जिते मैं तू जिहड़ियां गल्लां करांगे बह के गलबात करांगे मैं बाद च जिवें मर्जी तू मीडिया के सामने गलबात नहीं। अच्छा जी ये चलो लखे नाल बंदे बहुत ज़्यादा आए पिंड वाले उत्थे बंदे आ गए क्योंकि बंदयां नूं असलियत का पता ही नहीं सीगा उत्थे आके की होया जी उत्थे मीडिया आ गई मीडिया के सामने वीडियो कट के फड़ाई मैनूं वीडियो हजे हाल तक पई आडियो आ जिहड़ी वीडियो है वीडियो देख लो पूरी यूट्यूब ते पई आ ये चैनल हैगा लाहौरिया रॉकड़ का पता नहीं कुछ लाहौरिया रॉकड़ काफ़ी ये व्यू आए हुए हैं ये तो जाके थले कमेंट पढ़ सकते हो जो जिन्हें लोगों ने वीडियो देखी आ जो तो मैं गल कर लगता सीगा
ਉਹ ਤਾਂ ਲੱਖਾ ਮੈਨੂੰ ਚੁੱਪ ਕਰਾਉਂਦਾ ਸੀਗਾ ਜਦੋਂ ਮੰਨ ਕੇ ਚੱਲ ਉਹ ਗੱਲ ਕਰ ਜਦੋਂ ਸਾਰੇ ਲੋਕ ਮੈਨੂੰ ਚੁੱਪ ਕਰਾਉਂਦੇ ਸੀ ਜਦੋਂ ਮੈਂ ਉਹਦੀ ਕੋਈ ਸੱਚਾਈ ਦੇਣ ਲੱਗਦਾ ਸੀਗਾ ਮੈਂ ਉਹਦੀ ਕੋਈ ਸੱਚਾਈ ਦੱਸਣ ਲੱਗਦਾ ਸੀਗਾ ਉਹ ਤਾਂ ਮੈਨੂੰ ਕਹਿੰਦੇ ਚੁੱਪ ਕਰ ਜਾ ਜਦੋਂ ਲੱਖਾ ਬੋਲਣ ਲੱਗਦਾ ਜਦੋਂ ਮੇਰੇ ਵੱਲ ਤਾਂ ਲੋਕ ਰੌਲਾ ਪਾਉਣ ਜਦੋਂ ਲੱਖਾ ਬੋਲਣ ਲੱਗਦਾ ਸੀਗਾ ਉਦੋਂ ਸਾਰੇ ਚੁੱਪ ਕਰ ਜਾਂਦੇ ਸੀਗੇ ਜਦੋਂ ਮੈਂ ਉਹਦੀ ਕੋਈ ਗੱਲਬਾਤ ਦਿਲ ਦੀ ਦੱਸਣ ਲੱਗਦਾ ਸੀਗਾ ਵੀ ਅੱਜ ਤੱਕ ਮੈਨੂੰ ਇਹ ਦੱਸੋ ਵੀ ਕੀ ਤੋਂ ਨਹੀਂ ਗਲਤੀਆਂ ਹੋਈਆਂ ਜੇ ਲੱਖਾ ਇੰਨਾ ਸਿਆਣਾ ਸੀਗਾ ਤਾਂ ਸਿੱਧੂ ਮੂਸੇਵਾਲੇ ਦੇ ਜਾ ਕੇ ਪਿੰਡ ਕਿਉਂ ਡੂੰ ਡੂੰ ਕਰਨ ਦੀ ਲੋੜ ਸੀਗੀ ਨਾਲੇ ਸਿੱਧੂ ਮੂਸੇਵਾਲੇ ਨੇ ਪਹਿਲਾਂ ਸਿੱਧੂ ਮੂਸੇਵਾਲੇ ਨੇ ਸ਼ਾਮ ਨੂੰ ਉਹਦਾ ਗਾਣਾ ਲੀਕ ਹੋਇਆ ਕਿਸੇ ਉਹਨਾਂ ਦੀ ਕੰਪਨੀ ਨੇ ਲੀਕ ਕਰਿਆ ਸਿੱਧੂ ਮੂਸੇਵਾਲੇ ਤੋਂ ਬਿਨ ਪੁੱਛੇ ਗਾਣਾ ਲੀਕ ਕਰਿਆ ਗਿਆ ਅਤੇ ਉਸ ਤੋਂ ਬਾਅਦ ਉਹਨੇ ਕੀ ਕਰਿਆ ਉਹਨੇ ਲਾਈਵ ਹੋ ਕੇ ਉਹਨੇ ਆਪਦੀ ਮਾਫ਼ੀ ਮੰਗ ਲਈ ਇਹ ਗੱਲ ਵਿਚਕਾਰ ਆ ਮੈਂ ਸਿੱਧੂ ਮੂਸੇਵਾਲੇ ਦੀ ਗੱਲ ਬਾਅਦ 'ਚ ਕਰਦਾ ਪਹਿਲਾਂ ਆਪਣੀ ਗੱਲਬਾਤ ਪੂਰੀ ਕਰੂੰਗਾ ਅਤੇ ਉੱਥੇ ਤਾਂ ਮੈਨੂੰ ਤਾਂ ਚੁੱਪ ਕਰਾ ਦਿੱਤਾ ਹੁੰਦਾ ਸੀਗਾ ਸਾਰੇ ਲੋਕਾਂ ਨੇ ਥੱਲੇ ਕਮੈਂਟ ਪੜ ਲਿਓ ਕਹਿੰਦੇ ਬਾਈ ਤੂੰ ਭਾਨੇ ਨੂੰ ਕਿਉਂ ਨਹੀਂ ਬੋਲਣ ਦਿੰਦਾ ਕਹਿੰਦੇ ਜੇ ਜਿਹੜਾ ਇਨਸਾਨ ਸੱਚਾ ਉਹ ਦੂਜੇ ਨੂੰ ਬੋਲਣ ਦੀ ਟਾਈਮ ਦਿੰਦਾ ਹੁੰਦਾ ਵੀ ਬਾਈ ਮੈਂ ਕਹਿੰਦਾ ਸੀ ਵੀ ਤੂੰ ਵੀ ਗੱਲ ਕਰ ਅਤੇ ਮੈਨੂੰ ਵੀ ਗੱਲ ਕਰਨ ਦਾ ਟਾਈਮ ਦੇ ਅੱਜ ਤੀਕਰ ਮੈਨੂੰ ਇਹ ਕਮੈਂਟ ਬਾਜੇ ਤੁਰਿਆ ਨੇ ਲੱਖੇ ਦੇ ਕਹਿਣ 'ਤੇ ਵੀ ਭਾਨਾ ਸਰਸੇ ਵਾਲਾ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਮੈਂ ਨਾ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ ਅੱਜ ਤੀਕਰ ਮੇਰੇ ਫੇਸਬੁੱਕ ਪੇਜ 'ਤੇ ਕਮੈਂਟ ਪੈ ਰਹਿੰਦੇ ਨੇ ਕਿ ਤੂੰ ਸਰਸੇ ਵਾਲਾ ਮੇਰਾ ਗਲ ਵੜ ਦਿਓ ਜੇ ਮੈਂ ਸਰਸੇ ਵਾਲਾ ਹੋਵਾਂ ਅਤੇ ਆ ਸਾਡੀ ਪੂਰੀ ਗੱਲਬਾਤ ਸੁਣੇ ਬਿਨਾਂ ਹੀ ਸਾਡੀ ਗੱਲ ਪੂਰੀ ਪੂਰ ਸੁਣੇ ਬਿਨਾਂ ਹੀ ਕਿਉਂਕਿ ਯਾਰ ਉੱਥੋਂ ਅਸੀਂ ਬੰਦੇ ਥੋੜ੍ਹੇ ਸੀਗੇ ਇਹਦੇ ਬੰਦੇ ਜ਼ਿਆਦਾ ਸੀਗੇ ਇਹ ਕੀ ਕਰਦਾ ਚੱਕ ਕੇ ਵੀ ਮੰਨ ਕੇ ਚੱਲ ਸਾਡਾ ਜਲੂਸ ਕੱਢੀ ਗਿਆ ਇੰਨਾ ਜਲੂਸ ਕੱਢਿਆ ਸੀ ਕੰਨਾਂ 'ਚ ਕੌੜਾ ਤੇਲ ਪਾ ਕੇ ਰੱਖਿਆ ਲੱਖੇ ਭਾਈ ਐਵੇਂ ਨਹੀਂ ਗੱਲ ਇੱਕ ਤੂੰ ਹੁਣ ਤੂੰ ਸਾਡਾ ਵੀ ਲਾਈਵ ਤੂੰ ਵੀ ਦੇਖੇਗਾ ਗੱਲ ਤੈਨੂੰ ਜਿਹੜੀ ਅਸਲੀ ਗੱਲ ਆ ਹੁਣ ਤੈਨੂੰ ਚੁਭਣੀ ਆ ਐਵੇਂ ਨਹੀਂ ਠੀਕ ਆ ਫੇਮਸ ਹੋਇਆ ਜਾਂਦਾ ਵੀ ਜਾ ਕੇ ਅਗਲੇ ਦਾ ਪਿੰਡ 'ਚ ਜਲੂਸ ਕੱਢ ਦਿਉ ਜੇ ਤੇਰਾ ਕੋਈ ਪਿੰਡ 'ਚ ਆ ਕੇ ਜਲੂਸ ਕੱਢੇ ਸਾਨੂੰ ਪਿੰਡ 'ਚ ਸਾਡੇ ਪਿੰਡ 'ਚ ਸਰਪੰਚ ਖੜਾ ਕਰ ਦਿਉ ਜੇ ਨਾ ਬਹੁਮਤ ਨਾਲ ਜਿੱਤਿਆ ਤਾਂ ਮੈਨੂੰ ਭਾਨਾ ਸਿੱਧੂ ਨਾ ਕਿਹੋ ਮੇਰਾ ਮੂੰਹ ਕਾਲਾ ਕਰ ਦਿਓ ਮੈਂ ਪਿੱਛੇ ਵੀ ਸਰਪੰਚ ਖੜਾ ਹੋਣ ਕਹਿੰਦੇ ਮੈਂ ਖੜਾ ਹੋਇਆ ਨਹੀਂ ਜੇ ਕੋਈ ਪਿੰਡ 'ਚ ਜਿਹਦਾ ਜਾ ਕੇ ਜਲੂਸ ਕੱਢਣਾ ਨਾ ਉਹ ਬਹੁਤ ਵੱਡੀ ਗੱਲ ਹੈ ਸਿੱਧੂ ਮੂਸੇਵਾਲਾ ਵੀ ਸਰਪੰਚ ਬਣਿਆ ਹੋਇਆ ਪਿੰਡ ਦਾ ਪਿੰਡ ਦੀ ਇੱਜ਼ਤ ਇੱਕ ਚਾਹੇ ਬੰਦਾ ਵਰਲਡ 'ਚ ਫੇਮਸ ਹੋਵੇ ਉਹਦੀ ਪਿੰਡ 'ਚ ਜਾ ਕੇ ਇੱਜ਼ਤ ਖਿਲਾਰਨੀ ਬਹੁਤ ਵੱਡੀ ਗੱਲ ਹੁੰਦੀ ਆ ਅੱਜ ਤੀਕਰ ਸਾਨੂੰ ਪਿੰਡ ਦੇ ਲੋਕ ਤਾਨੇ ਮਾਰਦੇ ਵੀ ਤੁਹਾਡੇ ਪਿੰਡ ਦੇ ਵਿੱਚ ਆਇਆ ਚਲੋ ਅਸੀਂ ਆਇਆ ਉਹਦੇ ਨਹੀਂ ਬੋਲੇ ਅਸੀਂ ਕੰਨਾਂ 'ਚ ਕੌੜਾ ਤੇਲ ਪਾ ਕੇ ਰੱਖਿਆ ਜੇ ਕੋਈ ਤੇਰੇ ਪਿੰਡ 'ਚ ਆ ਕੇ ਤੇਰਾ ਜਲੂਸ ਐਵੇਂ ਕੱਢੇ ਵੀ ਤੂੰ ਭਾਈ ਗੈਂਗਸਟਰ ਰਿਹਾ ਤੂੰ ਬਦਮਾਸ਼ੀ ਕਰੀ ਆ ਤੂੰ ਇੰਨਾ ਕੁਛ ਕਰਿਆ ਤੂੰ ਇੰਨੇ ਕਿੰਨੇ ਮਾਵਾਂ ਦੇ ਪੁੱਤ ਮਰਵਾਤੇ ਜੇ ਤੈਨੂੰ ਇਹ ਗੱਲ ਕੋਈ ਆਖੇਗਾ ਕਿ ਤੇਰੇ ਨਾਲ ਪਿੰਡ 'ਚ ਗੱਲ ਜਿੱਥੇ ਮਰਜ਼ੀ ਕੋਈ ਜਲੂਸ ਕੱਢੀ ਆ ਵੀ ਜੇ ਕਿਤੇ ਅਗਲੇ 'ਚ ਜਾ ਕੇ ਪਿੰਡ 'ਚ ਜਲੂਸ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਆ ਬਹੁਤ ਵੱਡੀ ਗੱਲ ਹੁੰਦੀ ਆ ਕਿੱਦਾਂ ਪਿੰਡ 'ਚ ਜਾ ਕੇ ਬੰਦਾ ਜਲੂਸ ਕੱਢਣਾ ਪਿੰਡ 'ਚ ਬੰਦੇ ਇੱਕ ਵਿੱਚ ਬੰਦਾ ਪਲਿਆ ਹੁੰਦਾ ਇੱਕ ਬੰਦਾ ਪਿੰਡ 'ਚ ਰਿਹਾ ਹੁੰਦਾ ਠੀਕ ਹੈ ਸਿੱਧੂ ਮੂਸੇਵਾਲੇ ਦੀ ਅੱਜ ਤੀਕਰ ਮੈਂ ਉਹਨੂੰ ਵਧੀਆ ਮੰਨਦਾ ਐਡਾ ਨਰਮ ਦਿਲ ਦਾ ਬੰਦਾ ਉਹਨੇ ਸਾਰੇ ਸਿੱਖ ਧਰਮ ਦੇ ਅੱਗੇ ਬੰਦਾ ਰੋਣ ਤੀਕਰ ਗਿਆ ਉਹ ਮੂੰਹ ਬੰਦਾ ਅੱਜ ਤੀਕਰ ਹੁਣ ਸਾਰਾ ਸਿੱਖ ਪੰਥ ਸਿੱਧੂ ਮੂਸੇਵਾਲੇ ਦੀ ਸਪੋਰਟ 'ਚ ਕਿਹੜਾ ਸਾਰਾ ਸਿੱਖ ਪੰਥ ਜਿਨ੍ਹਾਂ ਦੇ ਮੰਨ ਕੇ ਚੱਲੋ ਜਿਨ੍ਹਾਂ ਦੇ ਦਿਮਾਗ ਲੱਗੇ ਨੇਗੇ ਜਿਹੜੇ ਮੰਨ ਕੇ ਚੱਲੋ ਕੰਟਰੋਵਰਸੀ ਭਾਲਦੇ ਨੇ ਉਹ ਨਹੀਂ ਹੈਗੇ ਮੈਂ ਇਹ ਗੱਲ ਵਾਰ ਵਾਰ ਕਹਿਣਾ ਚਾਹੁੰਦਾ ਤੁਸੀਂ ਬਹੁਤ ਬਹੁਤ ਧੰਨਵਾਦ ਫੇਸਬੁੱਕ ਪੇਜ ਲਾਈਵ ਹੋਰ ਸ਼ੇਅਰ ਕਰ ਦਿਉ ਹਜ਼ਾਰਾਂ ਬੰਦਾ ਜੁੜ ਚੁੱਕਾ ਗੱਲ ਹੋਰ ਆ ਬਾਬੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਚਲੋ ਕਿਸੇ ਤੋਂ ਗਲਤੀ ਹੋ ਜਾਂਦੀ ਹੈ ਯਾਰ ਮੈਂ ਮੰਨਦਾ ਹਰੇਕ ਬੰਦੇ ਤੋਂ ਗਲਤੀ ਹੁੰਦੀ ਹੈ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਤਾਂ ਇਹਦਾ ਮਸਲਾ ਇਹ ਥੋੜੀ ਵੀ ਹਾਲੇ ਟਰਾਲੀਆਂ ਪਰ ਕੇਰ ਅਗਲੇ ਦੇ ਘਰੇ ਇਹ ਸਾਰਾ ਤਰੀਕਾ ਹੁੰਦਾ ਫੇਮਸ ਹੋਣ ਦਾ ਵੀ ਮੈਂ ਜਾ ਕੇ ਉੱਥੇ ਫੇਮਸ ਹੋਵਾਂ ਸਿੱਧੂ ਮੂਸੇਵਾਲਾ ਜਿੱਥੇ ਮਰਜ਼ੀ ਬੁਲਾਉਣ ਨੂੰ ਆਉਣ ਨੂੰ ਤਿਆਰ ਸੀਗਾ ਉਹਨੇ ਸਿੱਧੇ ਸਪਸ਼ਟ ਗੱਲ ਕਹਿਤੀ ਮੈਂ ਕਾਲ ਤਖ਼ਤ ਵੀ ਪਹੁੰਚਣ ਨੂੰ ਤਿਆਰ ਹਾਂ ਫਿਰ ਵੱਡੇ ਭਾਈ ਤੂੰ ਸਾਨੂੰ ਇਹ ਗੱਲ ਦਾ ਜਵਾਬ ਦੇ ਤੂੰ ਉੱਥੇ ਪਿੰਡ ਕੀ ਕਰਨ ਗਿਆ ਉਹਨਾਂ ਦੇ ਜਦੋਂ ਬੰਦਾ ਆਉਣ ਨੂੰ ਤਿਆਰ ਹੈ ਤਾਂ ਸਵੇਰੇ ਮਾਫ਼ੀ ਮੰਗ ਰਹੀ ਆ ਫਿਰ ਤੂੰ ਬਾਈ ਫੇਮਸ ਹੋਣ ਨੂੰ ਡਰਾਮਾ ਨਹੀਂ ਸੀ ਕਰਨ ਗਿਆ ਅਤੇ ਹੋਰ ਕਰਨ ਕੀ ਗਿਆ ਸੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਹਰ ਇੱਕ ਥਾਂ ਇਹ ਬੰਦੇ ਦਾ ਅਸੂਲ ਆ ਜਾ ਕੇ ਬੰਦੇ ਨੇ ਸੁਰਖੀਆਂ ਬਟੋਰਨੀਆਂ ਸੁਰਖੀਆਂ ਬਟੋਰਨੀਆਂ ਤੇਰਾ ਸੁਰਖੀਆਂ ਬਟੋਰਨ ਦਾ ਜਿਹੜਾ ਕੰਮ ਹੈ ਉਹ ਬਹੁਤ ਵੱਡਾ ਜਿਹੜੇ ਤੂੰ ਗੱਲਾਂ ਕਰਦਾ ਸੀ ਮੇਰੇ 'ਤੇ ਪਰਚੇ ਹੋਏ ਇਹ ਹੋਏ ਉਹ ਕੋਈ ਗੱਲ ਨਹੀਂ ਤੈਨੂੰ ਇੱਕ ਦਿਨ ਰੱਬ ਦੇਖਦਾ ਠੀਕ ਹੈ ਉਹਦਾ ਵੀ ਤੇਰੇ ਤੋਂ ਹਿਸਾਬ ਲੈਣਗੇ ਪਰ ਇੱਕ ਗੱਲ ਹੈ ਵੀ ਪਰਚੇ ਜਿਹੜੇ ਗੱਲਾਂ ਦੇ ਹੋਏ ਨੇ ਤੂੰ ਚੰਗੇ ਕੰਮ ਕਰਿਆ ਸੀ ਉਹਦੇ ਨਾਲ ਤੇਰੀ ਸਹਿਮਤੀ ਅਸੀਂ ਕਹਿਣਾ ਵੀ ਚੰਗੇ ਕੰਮ ਕਰੇ ਨੇ ਪਰ ਜਿਹੜਾ ਤੂੰ ਲੋਕਾਂ ਤੋਂ ਸਹਿਮਤੀ ਲੈ ਕੇ ਇੱਕ ਡਰਾਮਾ ਜਿਹੜਾ ਤੂੰ ਕਰਦਾ ਉਹ ਇੱਕ ਡਰਾਮਾ ਗਿਣਿਆ ਜਾਂਦਾ ਉਹਨੂੰ ਕੋਈ ਉਹ ਗੱਲ ਨੂੰ ਕੋਈ ਆਹ ਚੰਗਿਆਈ ਨਹੀਂ ਕਹੀ ਜਾਂਦੀ ਉਹਨੂੰ ਇੱਕ ਡਰਾਮਾ ਕਿਹਾ ਜਾਂਦਾ ਜਿੱਥੇ ਜਾ ਕੇ ਇੱਕ ਲਾਈਵ ਹੋਣਾ ਜਾ ਕੇ ਪੱਤਰਕਾਰਾਂ ਨੂੰ ਬੁਲਾ ਕੇ ਦੱਸਣਾ ਵੀ ਮੈਂ ਉਹਦੇ ਪਿੰਡ ਜਾ ਕੇ ਜਲੂਸ ਕੱਢਣ ਲਈ ਜਾ ਰਿਹਾ ਸਾਰਾ ਅੱਜ ਜਿਹੜੇ ਬੁੱਧੀਜੀਵ ਨੇ ਸਾਰੇ ਲੱਖੇ ਸਿਧਾਣੇ ਦੀ ਅੱਜ ਨਿੰਦਾ ਕਰ ਰਹੇ ਨੇਗੇ ਲੱਖੇ ਸਿਧਾਣੇ ਨੂੰ ਬਹੁਤ ਲੋਕ ਕਹਿੰਦੇ ਸੀ ਵੀ ਚੱਲ ਤੂੰ ਚੰਗਾ ਕੰਮ ਕਰ ਰਿਹਾ ਪਰ ਇੱਕ ਬੰਦਾ ਇੱਕ ਨਰਮ ਦਿਲ ਦਾ ਬੰਦਾ ਸਿੱਧੂ ਮੂਸੇਵਾਲਾ ਇੱਕ ਐਵੇਂ ਜੀ ਕਰੂੰ ਮੈਂ ਨਰਮ ਦਿਲ ਦਾ ਬੰਦਾ ਮੇਰੀ ਗੱਲ ਨਾ ਤਾਂ ਮੇਰੀ ਧੌਣ ਵੜ ਦਿਓ ਕਿਰਪਾਨ ਨਾ ਜੇ ਮੈਂ ਗਲਤੀ ਨਾ ਮੰਨੀ ਹੋਵੇ ਹੈ ਅਸੀਂ ਗਲਤੀ ਮੰਨੀ ਸੀਗੀ ਦੂਜੀ ਗੱਲ ਆ ਜੇ ਵੀਡੀਓ ਬਣਾਈ ਸੀ ਅਸੀਂ ਗਲਤੀ ਮੰਨੀ ਸਾਡੇ ਪਿੰਡ ਆ ਕੇ ਜਿਹੜਾ ਜਲੂਸ ਕੱਢਣਾ ਡਰਾਮਾ ਕਰਨਾ ਇੱਕ ਸਾਨੂੰ ਨੀਵਾਂ ਝੁਕਾਉਣਾ ਸੀਗਾ ਦੂਜੀ ਗੱਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੇ ਮੈਂ ਫੇਮਸ ਹਾਂ ਤਾਂ ਮਾੜਾ ਮੋਟਾ ਮੇਰਾ ਨਾਮ ਬਣਿਆ ਤਾਂ ਮੈਂ ਵੀ ਉਨੀ ਲੋਕਾਂ
ਜਾਕੇ ਇੱਕ ਜਾ ਕੇ ਡਰਾਮਾ ਕਰਨਾ ਲੱਖਾਂ ਸਿਰਾ ਬੰਦਾ ਹੋਊਗਾ, ਪਰ ਇੱਕ ਜਿਹੜਾ ਡਰਾਮਾ ਬੰਦਾ ਜਿਹੜਾ ਕਰਨਾ ਜਾ ਕੇ ਉਹ ਡਰਾਮਾ ਹੀ ਡਰਾਮਾ, ਉਹਨੂੰ ਡਰਾਮਾ ਕਿਹਾ ਜਾਂਦਾ, ਠੀਕ ਹੈ। ਸਾਡੇ ਪਿੰਡ ਆ ਜੀ, ਜਦੋਂ ਮੈਂ ਉਹਨੂੰ ਪਹਿਲਾਂ ਗੱਲ ਫੋਨ 'ਤੇ ਕਹਿਤੀ ਸੀਗੀ ਵੀ ਭਾਈ ਤੇਰੇ ਕੋਲ ਅਸੀਂ ਗਲਤੀ ਮੰਨਣ ਨੂੰ ਆ ਕੇ ਤਿਆਰ ਹਾਂ, ਸਾਡੇ ਪਿੰਡ ਵਾਲੇ ਸਰਪੰਚ ਕੋਲ ਬੈਠਾ ਸੀਗਾ, ਨਹੀਂ ਤਾਂ ਸਾਡੇ ਪਿੰਡ ਵਾਲੇ ਸਰਪੰਚ ਨੂੰ ਬੁਲਾਓ ਮੂੰਹ 'ਤੇ, ਮੈਂ ਗੁਰੂ ਘਰ ਮੈਂ ਚੜ੍ਹਦਾ, ਮੈਂ ਗੁਰੂ ਗ੍ਰੰਥ ਸਾਹਿਬ ਵੀ ਸੌਂਕਾ ਹੀ ਕਹੂੰਗਾ ਵੀ ਮੈਂ ਕਿਹਾ ਨਹੀਂ ਸੀਗਾ ਵੀ ਮੈਂ ਤੇਰੇ ਕੋਲ ਵੀ ਆਪਾਂ ਬਹਿ ਕੇ ਗੱਲਬਾਤ ਕਰਾਂਗੇ। ਦੂਜੀ ਗੱਲਬਾਤ ਜਿਹੜੀ ਉੱਥੇ ਜਾ ਕੇ ਗੱਲਬਾਤ ਕਰੀ ਆ, ਉੱਥੇ ਵੀ ਗੱਲਬਾਤ ਸੁਣ ਲਿਓ, ਠੀਕ ਹੈ। ਤੀਜੀ ਗੱਲ ਉਹਨੇ ਕਿਹਾ ਵੀ ਸਰਸੇ ਵਾਲੇ ਅੱਜ ਤੱਕ ਮੈਨੂੰ ਤਾਨਾ ਬਣਦਾ, ਮੈਂ ਉਹਦਾ ਕਿਤੇ ਸਿੱਖ ਧਰਮ ਚੇਂਜ ਨਹੀਂ ਕਰੂੰਗਾ, ਸਿੱਖ ਧਰਮ ਮੈਂ ਉਹਦੇ ਸਿੱਖ ਧਰਮ ਦੇ ਵਿੱਚ ਰਿਹਾ ਅਤੇ ਸਾਰਾ ਸਾਡਾ ਪਰਿਵਾਰ ਸਿੱਖ ਹੈ। ਜਦੋਂ ਮੈਂ ਉਹਦੀ ਸਿੱਖੀ ਦੀ ਗੱਲਬਾਤ ਕਰਦਾ ਜਦੋਂ ਮੈਂ ਦੱਸਦਾ ਸੀਗਾ ਉਦੋਂ ਮੈਨੂੰ ਲੱਖਾ ਚੁੱਪ ਕਰਾਉਂਦਾ ਸੀਗਾ, ਮੈਨੂੰ ਇਹ ਗੱਲਬਾਤ ਦੱਸੋ ਕਿੱਧਰ ਦੀ ਗੱਲਬਾਤ ਆਈ ਹੈ। ਯਾਰ ਕਿਸੇ 'ਤੇ ਜ਼ੋਰ ਜਮਾਈ ਕਰਨਾ ਇਹ ਥੋੜ੍ਹਾ ਵੀ ਕਿਸੇ 'ਤੇ ਜਾ ਕੇ ਅਸੀਂ ਜਾ ਕੇ ਲਾਈਵ ਹੁੰਦਾ, ਇਹ ਟਾਈਮ ਥੋੜ੍ਹਾ ਟਾਈਮ ਹੀ ਚੱਲਦਾ ਹੁੰਦਾ, ਇਹ ਡਰਾਮਾ ਬਾਹਲਾ ਟਾਈਮ ਨਹੀਂ ਚੱਲਦਾ ਹੁੰਦਾ, ਇਹ ਗੱਲ ਯਾਦ ਰੱਖਿਓ। ਅਤੇ ਸਿੱਧੂ ਮੂਸੇਵਾਲ ਨੇ ਵੀ ਇਹ ਗੱਲ ਕਹੀ ਆ ਵੀ ਮੈਂ ਜੇ ਕੋਈ ਗੱਲਬਾਤ ਹੋਈ ਹੈ ਵੀ ਮੈਂ ਆਪਣਾ ਕੀ ਕਹਿੰਦੇ ਹੁੰਦੇ ਨੇ ਮੈਂ ਕਿਸੇ ਅਖੌਤੀ ਬੰਦੇ ਤੋਂ ਮਾਫ਼ੀ ਨਹੀਂ ਮੰਗੂਗਾ। ਸਭ ਤੋਂ ਵੱਡਾ ਸਿੱਖ ਪੰਥ ਦਾ ਗੁਣਿਆ ਜਾਂਦਾ ਜਿੱਥੇ ਦਿਲ ਆ ਸਿੱਖ ਪੰਥ, ਅੰਮ੍ਰਿਤਸਰ ਸਾਹਿਬ ਜਾ ਕੇ ਉਹ ਕਹਿੰਦਾ ਮੈਂ ਮਾਫ਼ੀ ਮੰਗ ਲੂੰ, ਕਹਿੰਦਾ ਜੇ ਮੈਥੋਂ ਗਲਤੀ ਹੋਈ ਹੈ। ਉਹਨੇ ਉੱਥੇ ਵੀ ਮਾਫ਼ੀ ਮੰਗ ਲਈ, ਦੁਬਾਰਾ ਫਿਰ ਘੱਟੋ ਘੱਟ 4 ਵਾਰੀ ਮਾਫ਼ੀ ਮੰਗ ਲਈ, ਉਹਦੀ ਮਾਤਾ ਨੇ ਮਾਫ਼ੀ ਮੰਗ ਲਈ। ਯਾਰ ਫਿਰ ਉਹਦੇ ਘਰ ਮੂਹਰੇ ਕਿਉਂ ਗਏ ਯਾਰ? ਇਹ ਗੱਲ ਬਾਬੇ, ਇਹ ਗੱਲ ਦਾ ਤੁਸੀਂ ਜਵਾਬ ਦਿਓ ਜਦੋਂ ਬੰਦੇ ਨੇ ਪਹਿਲਾਂ ਹੀ, ਅਸੀਂ ਵੀ ਇੱਦਾਂ ਹੀ ਕਰਿਆ ਸੀਗਾ, ਮੈਂ ਵੀ ਉਹਨੂੰ ਪਹਿਲਾਂ ਹੀ ਫੋਨ 'ਤੇ ਕਹਿਤਾ ਸੀਗਾ ਵੀ ਭਰਾਵਾ ਜੇ ਗੱਲਬਾਤ ਹੋਈ ਆ ਬਹਿ ਕੇ ਗੱਲਬਾਤ ਕਰ ਸਾਡੇ ਨਾਲ, ਅਤੇ ਬਹਿ ਕੇ ਗੱਲਬਾਤ ਕਰਨ ਦੀ ਬਜਾਏ ਸਾਡਾ ਪਿੰਡ 'ਚ ਆ ਕੇ ਸੱਤ 'ਚ ਖੜ ਕੇ ਉਹ 100 ਕੁਛ ਬੋਲ ਕੇ ਗਿਆ, ਠੀਕ ਹੈ। ਜੇ ਹੁਣ ਤੈਨੂੰ ਵੀ ਤਾਂ ਲੋਕ ਬੋਲਦੇ ਨੇਗੇ, ਤੈਨੂੰ ਵੀ ਤਾਂ ਲੋਕ ਇੰਨਾ ਕੁਛ ਕਹਿੰਦੇ ਨੇਗੇ, ਤੈਨੂੰ ਵੀ ਬਹੁਤ ਲੋਕ ਕੁਛ ਕਹਿੰਦੇ ਨੇ ਭਰਾਵਾ, ਜੇ ਤੂੰ ਸਾਨੂੰ ਸਾਡੀ ਸਭ ਤੋਂ ਵੱਡਾ, ਸਾਡੇ ਕੋਲ ਪੰਜਾਬੀ ਫਿਲਮ ਆ ਗਈ ਸੀਗੀ, ਸਾਡੇ ਕੋਲ ਪੰਜਾਬੀ ਫਿਲਮ ਸਿਰਫ ਲੱਖਾਂ ਸਿਧਾਣਾ ਦੀ ਸਾਡੇ ਪਿੰਡ 'ਚ ਆ ਕੇ ਬੇਇੱਜ਼ਤੀ ਕਰਨ ਦੀ ਬਜਾਏ, ਸਾਡੇ ਕੋਲ ਅੱਜ ਪੰਜਾਬੀ ਫਿਲਮ, ਅਸੀਂ ਐਡੀ ਵੱਡੀ ਪੰਜਾਬੀ ਫਿਲਮ ਕਰਨੀ ਸੀਗੀ ਉਹਦੇ ਕਰਕੇ ਸਾਡੀ ਪੰਜਾਬੀ ਫਿਲਮ ਛੁੱਟੀ ਅਤੇ ਸਾਡਾ ਸੋਸ਼ਲ ਨੈਟਵਰਕ 'ਤੇ ਰੌਲਾ ਪਿਆ। ਅਸੀਂ ਜਦੋਂ ਉਹਨੂੰ ਕਿਹਾ ਸੀਗਾ ਵੀ ਤੁਸੀਂ ਸਾਡੇ ਨਾਲ ਬਹਿ ਕੇ ਗੱਲਬਾਤ ਕਰ, ਐਡੀ ਤਕੜੀ ਸਾਡੇ ਕੋਲ ਘੱਟੋ ਘੱਟ ਬਹੁਤ ਬਜਟ ਦੇ ਨਾਲ ਪੰਜਾਬੀ ਫਿਲਮ ਬਣਨੀ ਸੀਗੀ, ਜਿਹੜੇ ਲੱਖੇ ਸਿਧਾਣੇ ਦੇ ਰੌਲਾ ਪਾਉਣ ਦੇ ਕਰਕੇ ਸਾਡੇ ਪਿੰਡ ਵਿੱਚ ਜਲੂਸ ਕੱਢਣ ਦੇ ਕਰਕੇ ਸਾਡੀ ਅੱਜ ਉਹ ਨੁਕਸਾਨ, ਅੱਜ ਤੱਕ ਉਹ ਨੁਕਸਾਨ ਦਾ ਭੁਗਤਾਨ ਕਰਦੇ ਤੁਰਿਆ ਹਾਂ। ਇੱਕ ਇਹਦੇ ਕਰਕੇ ਇੱਕ ਇੱਕ ਪਿੰਡ 'ਚ ਜਾ ਕੇ ਸਾਡਾ ਜਲੂਸ ਕੱਢਿਆ, ਸਿੱਧੂ ਮੂਸੇਵਾਲੇ ਦੇ ਲੋਕਾਂ ਨੇ ਗੱਡ ਕੇ ਸਪੋਰਟ ਕਰੀ ਆ, ਕਿਉਂਕਿ ਉਹ ਥੋੜ੍ਹਾ ਜਿਹਾ ਸਾਡਾ ਭਰਾ ਹੈ। ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪੱਖ 'ਚ ਕੋਈ ਇੰਡਸਟਰੀ ਵਾਲੇ ਦਾ ਬੰਦਾ ਨਹੀਂ ਸੀ ਬੋਲਿਆ, ਜਿੰਨਾ ਇੰਡਸਟਰੀ ਦਾ ਸਭ ਤੋਂ ਪਹਿਲਾਂ ਆਪਣਾ ਕੋਈ ਮੈਂ ਇੰਡਸਟਰੀ ਵਾਲਾ ਬੰਦਾ ਨਹੀਂ, ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪੱਖ 'ਚ ਮੈਂ ਬੋਲਿਆ ਸੀਗਾ। ਇਸ ਤੋਂ ਬਾਅਦ 'ਚ ਲੋਕ ਬੋਲਣ ਲੱਗੇ ਨੇਗੇ, ਬੋਲਣੇ ਸਟਾਰਟ ਹੋਏ ਨੇਗੇ, ਬਹੁਤ ਲੋਕਾਂ ਨੇ ਇਸ ਗੱਲ ਦਾ ਰੋਸ ਪੈਦਾ ਕੀਤਾ, ਠੀਕ ਹੈ। ਸਿੱਧੂ ਮੂਸੇਵਾਲੇ ਜਿੰਨਾ ਬੰਦਾ ਕੋਈ ਨਰਮ ਦਿਲ ਦਾ ਬੰਦਾ ਹੋ ਨਹੀਂ ਸਕਦਾ, ਮੈਂ ਇਹ ਗੱਲ ਕਹਿਣਾ, ਗਲਤੀਆਂ ਤੇਰੇ ਤੋਂ ਵੀ ਫਿਰ ਉੱਥੇ ਉਹਦੇ ਵਿੱਚ ਕਹਿ ਰਿਹਾ ਵੀ ਆਪਣਾ ਵੀ ਮੇਰੇ ਤੋਂ ਗਲਤੀ ਹੋਣੀ, ਤੂੰ ਵੀ ਜਾ ਕੇ ਹਰਿਮੰਦਰ ਸਾਹਿਬ ਮਾਫ਼ੀ ਮੰਗ ਕੇ ਆ, ਤੂੰ ਵੀ ਅੰਮ੍ਰਿਤਸਰ ਜਾ ਕੇ ਕਹਿ ਕੇ ਆ ਵੀ ਮੈਂ ਬਹੁਤ ਤਕੜਾ ਗੈਂਗਸਟਰ ਸੀਗਾ ਉੱਥੇ, ਤਾਂ ਮੈਂ ਉੱਥੇ ਮੈਂ ਹੁਣ ਦੁਬਾਰਾ ਫਿਰ ਦੀ ਵੀਡੀਓ ਦੇਖਣਾ ਚਾਹੁੰਦਾ ਵੀ ਤੂੰ ਵੀ ਉੱਥੇ ਮਾਫ਼ੀ ਮੰਗ ਕੇ, ਅਸੀਂ ਵੀ ਜਿੱਥੇ ਸਾਥੋਂ ਵੀ ਗਲਤੀਆਂ ਹੋਈਆਂ ਅਸੀਂ ਵੀ ਗਲਤੀਆਂ ਮੰਨਾਂਗੇ ਵੀ ਇੱਥੇ ਅਸੀਂ ਗਲਤ ਹਾਂ, ਅਸੀਂ ਵੀ ਮੈਂ ਜਿਹੜੇ ਇਨਸਾਨ ਤੋਂ ਗਲਤੀਆਂ ਹੋਈਆਂ ਨੇ, ਤੂੰ ਵੀ ਭਰਾਵਾ ਜਾ ਕੇ ਅੰਮ੍ਰਿਤਸਰ ਮਾਫ਼ੀ ਮੰਗ ਕੇ ਆ ਵੀ ਮੈਥੋਂ ਵੀ। ਹਾਂ ਵੀ ਜਿਹੜੇ ਜਿਹੜੇ ਹਰ ਇੱਕ ਬੰਦਾ ਕਹਿ ਰਿਹਾ ਜਿਹਨਾਂ ਦੇ ਕਤਲ ਹੋਏ ਨੇ, ਜਿਹਨਾਂ ਦੇ ਉਹ ਕਹਿੰਦੇ, ਅਸੀਂ ਅੱਜ ਤੱਕ ਕਿਹਦਾ ਕਤਲ ਕਰਿਆ? ਅਸੀਂ ਤਾਂ ਅੱਜ ਤੱਕ ਠੀਕ ਹੈ, ਅਸੀਂ ਤਾਂ ਅੱਜ ਤੱਕ ਜੇ ਕਿਸੇ, ਮੈਂ ਕਹਿੰਦਾ ਵੀ ਐਵੇਂ ਗਾ ਕਿਸੇ ਨੂੰ ਕਿਸੇ ਡੰਡਾ ਮਾਰਦਾ ਕੁੱਤੇ ਦੇ, ਤਾਂ ਵੀ ਕਹਿਣਾ ਵੀ ਯਾਰ ਇਨਸਾਨੀਅਤ ਦਾ ਘਾਣ ਕਰਨਾ ਕਿੱਡੀ ਵੱਡੀ ਗੱਲ ਹੈ, ਕਿੱਡੀ ਵੱਡੀ ਗੱਲ ਹੈ। ਇੱਕ ਪਾਸੇ ਰਹਿ ਗਈ ਬੰਦਵਾਸੀ, ਇੱਕ ਪਾਸੇ ਰਹਿ ਗਈ ਸ਼ਰੀਫੀ, ਠੀਕ ਹੈ। ਬੰਦਵਾਸੀ ਦਾ ਇਹ ਅਰਥ ਨਹੀਂ ਹੁੰਦਾ ਵੀ ਆਪਾਂ ਜ਼ੋਰ ਜਮਾਈ ਕਿਸੇ 'ਤੇ ਕਰੀਏ, ਇਹ ਗੱਲ ਹੁੰਦੀ ਹੈ ਜਾ ਕੇ ਹਰ ਇੱਕ ਦੇ ਪਿੰਡ ਜਾ ਕੇ, ਇਹ ਜੇ ਕੋਈ ਮਾੜੀ ਜਿਹੀ ਗੱਲ ਹੁੰਦੀ ਹੈ ਹਰ ਇੱਕ ਦੇ ਪਿੰਡ ਜਾ ਕੇ ਖੜ ਜਾਂਦਾ, ਕੀ ਗੱਲ ਬਣਦੀ ਹੈ ਮੈਨੂੰ ਦੱਸੋ, ਕਿੱਧਰਲਾ ਹੱਕ ਬਣਦਾ, ਕਿੱਧਰਲਾ ਕਾਨੂੰਨ ਬਣਦਾ। ਜਦੋਂ ਸਿੱਧੂ ਮੂਸੇਵਾਲੇ ਨੇ ਪਹਿਲਾਂ ਵੀ, ਅਸੀਂ ਵੀ ਇਹ ਗੱਲ ਰਾਤ ਨੂੰ ਆਖੀ ਜਦੋਂ ਸਾਡੇ ਪਿੰਡ ਆਇਆ ਟਰਾਲੀਆਂ ਭਰ ਕੇ ਲੈ ਕੇ ਆਇਆ, ਕੋਈ ਗੱਲ ਨਹੀਂ ਜੇ ਸਾਨੂੰ, ਮੈਂ ਹੱਕ ਤਾਣ ਕੇ ਕਹਿਣਾ ਵੀ ਜੇ ਤੈਨੂੰ ਜੇ 100% ਦੇ ਵਿੱਚ ਦੇਖਿਆ ਜਾਵੇ, ਸਾਨੂੰ ਲੋਕ 80% ਪਿਆਰ ਕਰਦੇ ਨੇ ਤਾਂ ਤੈਨੂੰ 20% ਪਿਆਰ ਕਰਦੇ ਨੇਗੇ, ਜਿਹੜੇ 20% ਪਿਆਰ ਕਰਦੇ ਨੇ ਉਹ ਵੀ ਇੱਕ ਦਿਨ 100% ਦੇ ਵਿੱਚ ਬਦਲ ਦਾਂਗੇ, ਤੇਰੇ ਨਾਲ ਵਾਅਦਾ ਰਿਹਾ। ਲੱਖਿਆ ਕਿਸੇ ਦੇ ਪਿੰਡ ਜਾ ਕੇ ਜਲੂਸ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਆ, ਠੀਕ ਆ। ਕਿਸੇ ਦੇ ਪਿੰਡ ਜਿਹਦੇ ਵਿੱਚ ਜਿੱਥੇ ਅਗਲਾ ਜੰਮਿਆ ਪਲਾ ਹੁੰਦਾ, ਜਿੱਥੇ ਅਗਲਾ ਪੜਿਆ ਹੁੰਦਾ, ਉੱਥੇ ਜਾ ਕੇ ਬੋਲਣਾ ਬਹੁਤ ਵੱਡੀ ਗੱਲ, ਤੂੰ ਜਾ ਕੇ ਜਲੂਸ ਕੱਢ ਦੇਣਾ ਜਿਹੜਾ ਤੈਨੂੰ, ਇਹ ਤੈਨੂੰ ਰੱਬ ਦੇਖੂਗਾ, ਠੀਕ ਹੈ। ਸਾਡੇ ਪਿੰਡ ਦੇ ਵਿੱਚ ਤੂੰ ਜਲੂਸ ਆਈ ਕੱਢਿਆ, ਸਾਡੇ ਕੋਲ ਅੱਜ ਸਾਡਾ ਜੋ ਉਹ ਕੰਮ ਅਸੀਂ ਕਰਨ ਲਈ ਜਾ ਰਹੇ ਸੀਗੇ, ਜਿਹਦਾ ਕਿ ਸਾਡੀ ਪੰਜਾਬੀ ਫਿਲਮ ਬਣ ਲਈ ਜਾ ਰਹੀ ਸੀਗੀ, ਸਾਡੀ ਪੰਜਾਬੀ ਫਿਲਮ ਇੱਕ ਤੇਰੇ ਕਰਕੇ ਕੈਂਸਲ ਹੋਈ ਆ, ਸਾਡਾ ਐਡਾ ਬੜਾ ਰੌਲਾ ਪਾਇਆ ਤੂੰ ਆ ਕੇ, ਕਿਉਂਕਿ ਸਾਡਾ ਨਾਮ ਬਣਨਾ ਸਟਾਰਟ ਹੋਇਆ ਸੀਗਾ, ਸਾਡੇ ਨਾਮ ਨੂੰ ਤੂੰ ਆ ਕੇ ਠੁੱਕ ਲਾਈ ਆ, ਤੂੰ ਸਾਨੂੰ ਥੱਲੇ ਲਿਆਉਣ ਵਾਲਾ। ਅਸੀਂ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਸਾਡੀ ਪਹਿਲੀ ਪੰਜਾਬੀ ਫਿਲਮ ਕਰਦੇ ਤਾਂ ਅਸੀਂ ਹੋਰ ਬਹੁਤ ਸਾਰੀਆਂ ਪੰਜਾਬੀਆਂ ਫਿਲਮਾਂ ਕਰ ਰਹੀਆਂ ਸੀਗੀਆਂ, ਤੇਰੇ ਕਰਕੇ ਸਾਨੂੰ ਧੱਬਾ ਲੱਗਿਆ, ਤੇਰੇ ਕਰਕੇ ਸਾਨੂੰ ਡਰੈਕਟ
ਆ ਕਾਰਾ ਕਾਰਨਾ ਕਰਕੇ ਜਦੋਂ ਅਸੀਂ ਕਿਹਾ ਸੀ ਵੀ ਅਸੀਂ ਮਾਫੀਆਂ ਮੰਗਦੇ ਹਾਂ ਤਾਂ ਫਿਰ ਇਹਦੇ ਵਿੱਚ ਕੀ ਕਰਨ ਕੀ ਕਰਨ ਦੀ ਲੋੜ ਸੀ ਵੀ ਅਸੀਂ ਦੋ ਜਣੇ ਆ ਕੇ ਬਾਈ ਤੇਰੇ ਕੋਲੇ ਮਾਫੀ ਮੰਗ ਲੈਣਾ ਕੋਈ ਵੱਡੀ ਗੱਲ ਨਹੀਂ ਸੀ ਕੀ ਇਹ ਸਾਡੇ ਅਸੀਂ ਉਹਦੇ ਕੋਲੋਂ ਮਾਫੀ ਨਹੀਂ ਸੀ ਮੰਗਣੀ ਅਸੀਂ ਲੱਖੇ ਕੋਲੋਂ ਮਾਫੀ ਨਹੀਂ ਸੀ ਮੰਗਣੀ ਅਸੀਂ ਲੋਕ ਅਸੀਂ ਆ ਕੇ ਬਹਿ ਕੇ ਸਾਡੇ ਨਾਲ ਗੱਲਬਾਤ ਕਰ ਸਾਡੇ ਨਾਲ ਬਹਿ ਕੇ ਤੂੰ ਗੱਲਬਾਤ ਕਰ ਜਿੱਥੇ ਤੂੰ ਗਲਤ ਆ ਜਿੱਥੇ ਅਸੀਂ ਗਲਤ ਆ ਅਸੀਂ ਲੋਕਾਂ ਸਾਹਮਣੇ ਅਸੀਂ ਕਹਾਂਗੇ ਵੀ ਅਸੀਂ ਗਲਤ ਹਾਂ ਠੀਕ ਹੈ ਅਸੀਂ ਥੋੜ੍ਹਾ ਵੀ ਤੂੰ ਹਰ ਇੱਕ ਤੋਂ ਜਾ ਕੇ ਜ਼ੋਰ ਜਵਾਈ ਮਾਫੀ ਮੰਗਾਏਗਾ ਬਾਬੇ ਇਹਦਾ ਮਤਲਬ ਜੀ ਲੱਖੇ ਦਾ ਪਤਾ ਕੀ ਮਤਲਬ ਸੀ ਇਹਦਾ ਮਤਲਬ ਸੀ ਇਹ ਸੀ ਮੈਂ ਪਿੰਡ ਜਾ ਕੇ ਉਹਨਾਂ ਤੋਂ ਮਾਫੀ ਮੰਗਾਵਾਂ ਵੀ ਲੋਕਾਂ ਦੀ ਨਿਗਾਹ ਦੇ ਵਿੱਚ ਮੈਂ ਹੀਰੋ ਬਣ ਜਾ ਹੀਰੋਪਣਤੀ ਬੰਦੇ ਨੂੰ ਮਰਵਾਉਂਦੀ ਆ ਹੀਰੋਪਣਤੀ ਇਹ ਸਿੱਧੂ ਮੂਸੇ ਵਾਲੇ ਦੇ ਪਿੰਡ ਗਿਆ ਸਿੱਧੂ ਮੂਸੇ ਵਾਲੇ ਜਦੋਂ ਪਹਿਲਾਂ ਹੀ ਲਾਈਵ ਹੋ ਕੇ ਮਾਫੀ ਮੰਗਦੀ ਸੀਗਾ ਸਾਰੇ ਥੰਮ ਤੇ ਆਉਣ ਨੂੰ ਤਿਆਰ ਸੀਗਾ ਹੀਰੋ ਬਣ ਦਾ ਮਾਰਾ ਹੀ ਤੂੰ ਉੱਥੇ ਗਿਆ ਸੀਗਾ ਵੀ ਦੱਸ ਉੱਥੇ ਦੱਸ ਤੈਂ ਕੀ ਕਰਨਾ ਉਹਦੇ ਸਾਰੇ ਪਰਿਵਾਰ ਨੇ ਮਾਫੀ ਮੰਗ ਲਈ ਹੱਥ ਜੋੜ ਕੇ ਮਾਫੀ ਮੰਗ ਲਈ ਵੀ ਭਾਈ ਸਾਥੋਂ ਗਲਤੀ ਹੋ ਗਈ ਉੱਥੇ ਯਾਰ ਫੇਰ ਟਰਾਲੀਆਂ ਭਰ ਕੇ ਸਿੱਧੂ ਮੂਸੇ ਵਾਲੇ ਦੇ ਮਾਂ ਨੇ ਸਾਰੇ ਮਾਂ ਪਿਓ ਨੇ ਕਹੀ ਗਲਤੀ ਤਾਂ ਯਾਰ ਮੇਰੀ ਗੱਲ ਸੁਣ ਗਲਤੀ ਤੁਸੀਂ ਕਿਹੜੇ ਤਰੀਕੇ ਨਾਲ ਗਲਤੀ ਹੈਗੀ ਵੀ ਚਲੋ ਐਡੀ ਵੱਡੀ ਗਲਤੀ ਤਾਂ ਹੋਈ ਵੀ ਨਹੀਂ ਜਿੱਡੀ ਤੁਸੀਂ ਬਣਾਤੀ ਜਾ ਕੇ ਅਗਲੇ ਦੇ ਪਿੰਡ 'ਚ ਜਾ ਕੇ ਖੜਨਾ ਆ ਜਾਓ ਜੀ ਅਸੀਂ ਆ ਗਏ ਆ ਕੇ ਇਹ ਗੱਲਾਂ ਨਾਲ ਮੀਡੀਆ ਨਾਲ ਮੀਡੀਆ ਇਹ ਆਪਦੇ ਫੇਸਬੁੱਕਾਂ ਦੇ ਪੇਜ 'ਤੇ ਲਾਈਵ ਨਹੀਂ ਹੁੰਦਾ ਮੀਡੀਆ ਨੂੰ ਪਹਿਲਾਂ ਫੋਨ ਕਰਨਾ ਮੈਂ ਇੱਥੇ ਚੱਲਣ ਲੱਗਿਆ ਇੱਕ ਤਾਂ ਪੰਜਾਬੀ ਲੋਕ ਚੈਨਲ ਸੁਣ ਲਓ ਧਿਆਨ ਨਾਲ ਪੰਜਾਬੀ ਲੋਕ ਚੈਨਲ ਜਿਹੜਾ ਯੂਟਿਊਬ 'ਤੇ ਚੱਲ ਰਿਹਾ ਡੀ ਕਈ ਪੰਜਾਬੀ ਲੋਕ ਚੈਨਲ ਆ ਇਹ ਪਹਿਲਾਂ ਲੱਖੇ ਨੂੰ ਫੋਨ ਕਰਦਾ ਹੁੰਦਾ ਬਾਈ ਲੱਖੇ ਕਿੱਥੇ ਆ ਤੂੰ ਅੱਜ ਕਿੱਥੇ ਜਾ ਰਿਹਾ ਕਰਨ ਲਈ ਮੈਂ ਉੱਥੇ ਜਾ ਰਿਹਾ ਉੱਥੇ ਜਾ ਕੇ ਪੰਜਾਬੀ ਲੋਕ ਚੈਨਲ ਆਪਦੇ ਪੱਤਰਕਾਰਾਂ ਨੂੰ ਜਾ ਆਪ ਭੇਜਦਾ ਜਾਂ ਉੱਥੇ ਜਾਂਦਾ ਉੱਥੇ ਜਾ ਕੇ ਇਹ ਯੂਟਿਊਬ ਵਾਲਿਆਂ ਨੇ ਇੰਨਾ ਕੁ ਜ਼ਿਆਦਾ ਇਹਨਾਂ ਨੇ ਜ਼ਿਆਦਾ ਗੰਦ ਪਾ ਛੱਡਿਆ ਕਿ ਮਾੜੀ ਜਿਹੀ ਗੱਲ ਹੁੰਦੀ ਉਹਨੂੰ ਭੜਕਾਉਣ ਦਾ ਮੁੱਦਾ ਇਹ ਸਾਰਾ ਯੂਟਿਊਬ ਵਾਲਿਆਂ ਕੋਲ ਹੈ ਯੂਟਿਊਬ ਵਾਲੇ ਬਹੁਤ ਵੱਡਾ ਇਹ ਇਹਨਾਂ ਦਾ ਪੈਸੇ ਕਮਾਉਣ ਦਾ ਇੱਕ ਤਰੀਕਾ ਪੰਜਾਬੀ ਲੋਕ ਚੈਨਲ ਵਾਲਾ ਸਭ ਤੋਂ ਪਹਿਲਾਂ ਉਹਨੇ ਇੰਟਰਵਿਊ ਸਾਡੀ ਕਰੀ ਸੀ ਪੰਜਾਬੀ ਲੋਕ ਚੈਨਲ ਵਾਲੇ ਨੇ ਜਦੋਂ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਵੀਡੀਓ ਬਣਾਈ ਸੀਗੀ ਸਾਨੂੰ ਵੀ ਸਾਡੇ ਵੀ ਹੱਥ ਜੋੜਦਾ ਸੀ ਪੰਜਾਬੀ ਲੋਕ ਚੈਨਲ ਵਾਲਾ ਵੀ ਸਾਡੇ ਕੋਲ ਆ ਕੇ ਇੰਟਰਵਿਊ ਦਿਓ ਉਹੀ ਪੰਜਾਬੀ ਲੋਕ ਚੈਨਲ ਵਾਲਾ ਅੱਜ ਸਾਡੇ ਕਈ ਥਾਵਾਂ ਦੇ ਵੀ ਉਹ ਉਹੀ ਹੁਣ ਉਹ ਜਾ ਕੇ ਉਹਨੂੰ ਫੋਨ ਕਰਦਾ ਰਹਿੰਦਾ ਇੱਕ ਇੱਕ ਗੱਲ ਹੋਰ ਆ ਬਾਬੇ ਚੱਲ ਹੋਰ ਲੋਕਾਂ ਨੇ ਵੀ ਮਾਫੀ ਮੰਗ ਲਈ ਚੱਲ ਇਹਨੂੰ ਪੁੱਛਣਾ ਤੂੰ ਮਾਫੀ ਕਿੱਥੇ ਮੰਗੇਗਾ ਤੂੰ ਇੰਨੇ ਘਰਾਂ ਦੇ ਮਾਂ ਪੁੱਤ ਮਰਵਾ ਤੇ ਤੂੰ ਮਾਫੀ ਕਿੱਥੇ ਮੰਗੇਗਾ ਹਾਂ ਕਿੱਥੇ ਭਰੇਗਾ ਉਹ ਲੇਖਾ ਜੋਖਾ ਤੂੰ ਵੀ ਅਗਲੇ ਦੇ ਘਰੇ ਘਰੇ ਜਾ ਕੇ ਮਾਫੀ ਮੰਗੇ ਵੀ ਅਗਲੇ ਪੈਰੀ ਪੈ ਹਾਂ ਵੀ ਭਾਈ ਮੈਥੋਂ ਗਲਤੀ ਹੋ ਗਈ ਵੀ ਚੱਲ ਮੈਥੋਂ ਜੋ ਪਹਿਲਾਂ ਪੁਰਾਣੇ ਸਮੇਂ ਚੁੱਕਿਆ ਮੈਥੋਂ ਗਲਤੀ ਇਕੱਲੇ ਇਕੱਲੇ ਦੇ ਘਰੇ ਜਾ ਸਾਡੇ ਕਰਕੇ ਤੇਰਾ ਐਡਾ ਕੁ ਜ਼ਿਆਦਾ ਨੁਕਸਾਨ ਹੋਇਆ ਸਾਡੇ ਕਰਕੇ ਤੇਰਾ ਐਡਾ ਕੁ ਜ਼ਿਆਦਾ ਨੁਕਸਾਨ ਹੋਇਆ ਕਿ ਸਾਡੀ ਪੰਜਾਬੀ ਫਿਲਮ ਦੇ ਵਿੱਚ ਤੈਂ ਤੂੰ ਫਿਲਮ ਛਡਾਉਣ ਵਾਲਾ ਤੂੰ ਆ ਤੇਰੇ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਬਾਈ ਤੇ ਇਹ ਗੱਲ ਨਹੀਂ ਇਹ ਤੁਸੀਂ ਗੱਲ ਦਾ ਇਹਦਾ ਤੁਸੀਂ ਨਿਰਣਾ ਕਰਨਾ ਕਮੈਂਟ ਜਿੱਦਾਂ ਮਰਜ਼ੀ ਮਾਰੀਓ ਮੈਨੂੰ ਪਤਾ 20% ਉਹਦੇ ਪੱਖ ਦੇ ਆਉਣਗੇ 80% ਕਮੈਂਟ ਮੇਰੇ ਪੱਖ ਦੇ ਆਉਣਗੇ 80% ਕਮੈਂਟ ਮੇਰੇ ਜਿਹੜੇ ਤੁਸੀਂ 20% ਕਮੈਂਟ ਕਰ ਰਹੇ ਹੋ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਦੋਂ ਅਸੀਂ ਗੱਲ ਦਾ ਜਦੋਂ ਅਸੀਂ ਲੱਖੇ ਨੂੰ ਇਹ ਗੱਲ ਕਹੀ ਆ ਫੋਨ 'ਤੇ ਸਾਡੇ ਪਿੰਡ ਵਾਲੇ ਨੂੰ ਇਹ ਗੱਲ ਕਹੀ ਹੈ ਵੀ ਆਪਣਾ ਵੀ ਭਾਈ ਅਸੀਂ ਆ ਕੇ ਅਸੀਂ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਹਾਂ ਫਿਰ ਸਾਡੇ ਪਿੰਡ ਆਉਣ ਦਾ ਕੀ ਕਾਰਨ ਸੀਗਾ ਸਾਨੂੰ ਇਹ ਗੱਲ ਦਾ ਜਵਾਬ ਚਾਹੀਦਾ ਵੀ ਇਹ ਸਾਡੇ ਫਿਰ ਸਾਡੇ ਪਿੰਡ ਕੀ ਕਰਨ ਕੀ ਆਇਆ ਸੀਗਾ ਸਾਨੂੰ ਇਹ ਗੱਲ ਦਾ ਲੱਖਾਂ ਜਵਾਬ ਦੇ ਸਾਨੂੰ ਇੱਕੋ ਇੱਕ ਗੱਲ ਦਾ ਜਵਾਬ ਚਾਹੀਦਾ ਵੀ ਫਿਰ ਜੇ ਸਾਡੇ ਪਿੰਡ ਆ ਕੇ ਜਲੂਸ ਕੱਢਣ ਦਾ ਕੀ ਕਾਰਨ ਸੀਗਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਪੰਚਾਇਤ ਨੂੰ ਵੀ ਪੁੱਠਾ ਬੋਲੀ ਗਏ ਨੇ ਰੱਬ ਵਰਗੀ ਹੁੰਦੀ ਹੈ ਸਾਡੇ ਸਾਰਿਆਂ ਨੂੰ ਪੁੱਠਾ ਬੋਲਣੇ ਹੋ ਆ ਕੇ ਸਾਡੇ ਪਿੰਡ ਮੈਂ ਉਹ ਵੀਡੀਓ ਦੇ ਵਿੱਚ ਹੈ ਨਹੀਂ ਸੀਗਾ ਗੱਲ ਅੱਜ ਕਲੀਅਰ ਕਰ ਦੇਣਾ ਜਿਹੜੀ ਵੀਡੀਓ ਪਿੱਛੇ ਲੜਾਈ ਪਈ ਸੀ ਅਸੀਂ ਦੋਨੇ ਹੈ ਨਹੀਂ ਸੀ ਉਹ ਵੀਡੀਓ 'ਚ ਅਸੀਂ ਉਹ ਦੋਨੇ ਸੀ ਉਹ ਵੀਡੀਓ ਦੇ ਵਿੱਚ ਹੈ ਨਹੀਂ ਸੀਗੇ ਅਸੀਂ ਫਿਰ ਵੀ ਚੱਲ ਮੈਂ ਕਿਹਾ ਵੀ ਅਸੀਂ ਫਿਰ ਵੀ ਮੈਂ ਮਾਫੀ ਮੰਗੀ ਸੀ ਵੀ ਆਹ ਗੱਲਬਾਤ ਸੀ ਉਹ ਪੰਚਾਇਤ ਨੂੰ ਕਹੀ ਜਾਂਦੇ ਵੀ ਫੁੱਦੂ ਪੰਚਾਇਤ ਹੈ ਨਾ ਵੀ ਪੰਚਾਇਤਾਂ ਦਾ ਲੋਕਾਂ ਤੁਸੀਂ ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਇਹ ਗੱਲ ਕੀ ਸੀਗੀ ਚਲੋ ਠੀਕ ਆ ਬਾਬੇ ਹੁਣ ਅਸੀਂ ਮਾਈ ਭਾਗ ਨੂੰ ਸਮਝਦਾ ਇੱਕ ਬਾਈ ਕਮੈਂਟ ਕਰਿਆ ਤੁਸੀਂ ਮਾਈ ਭਾਗ ਨੂੰ ਨਾ ਮਾੜਾ ਕਹੀਏ ਤੇ ਜਿਹੜਾ ਕੋਈ ਮੰਨ ਕੇ ਚੱਲ ਵੱਡਾ ਆਪਣਾ ਆਪਣੇ ਆਪ ਨੂੰ ਇਹ ਸਮਝਦਾ ਵੀ ਹਨਾ ਵੀ ਇਹ ਆ ਉਹਨੇ ਬੰਦੇ ਨੇ ਯਾਰ ਤੂੰ ਇੱਕ ਮਿੰਟ ਕੀ ਤੋਂ ਨਹੀਂ ਗਲਤੀ ਹੋਈ ਆ ਗੁਰੂ ਗੋਬਿੰਦ ਸਿੰਘ ਨੇ ਸਾਰਿਆਂ ਨੂੰ 40 ਜਿਹੜੇ ਉਸ ਉਹਨਾਂ ਨੂੰ ਮਾਫੀ ਦਿੱਤੀ ਹੈ ਜੇ ਗਲਤੀ ਹੋਈ ਹੈ ਤਾਂ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੇ ਮਾਫੀ ਦਿੱਤੀ ਹੈ ਜੇ ਬੰਦੇ ਨੇ ਗਲਤੀ ਕਰੀ ਸੀ ਤਾਂ 2 ਘੰਟੇ 'ਚ ਬੰਦਾ ਗਲਤੀ ਮੰਨ ਵੀ ਗਿਆ ਸੀਗਾ ਤਾਂ 2 ਘੰਟੇ 'ਚ ਬੰਦੇ ਨੇ ਗਲਤੀ ਮੰਨੀ ਵੀ ਸੀਗੇ ਸਿੱਧੂ ਨੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਕਿਹੜਾ ਤੋਂ ਗਲਤੀਆਂ ਨਹੀਂ ਹੋਈਆਂ ਅੱਜ ਸਾਰਾ ਵਰਲਡ ਅੱਜ ਸਾਰਾ ਸਿੱਧੂ ਦੇ ਪੱਖ 'ਚ ਕਿਉਂ ਖੜਾ ਸਿੱਧੂ ਦੇ 3 ਮਿਲੀਅਨ ਫੋਲੋ ਆ 2.5-3 ਮਿਲੀਅਨ ਫੋਲੋਅਰ ਉਹਤੇ ਨੇ ਗਿਆ ਆਪਣਾ ਇੰਸਟਾਗ੍ਰਾਮ 'ਤੇ ਨੇ ਜਦੋਂ ਬੰਦਾ ਜੋ ਉਹਨੂੰ ਤਾਂ ਉਹਨੂੰ ਲਾਈਵ ਹੋਣ ਨੂੰ ਦੇਖਦੇ 50,000 ਬੰਦਾ ਜਦੋਂ ਲਾਈਵ ਹੁੰਦਾ ਇਕੱਠਾ ਲਾਈਵ ਦੇਖਦਾ 50,000 ਰਹਿਣਾ ਸਿੱਧੂ ਨੂੰ ਜੇਕਰ ਸਿੱਧੂ ਨੂੰ ਤੁਸੀਂ ਮੈਨੂੰ ਪਤਾ ਜਿਹੜੇ 20% ਲੋਕ ਤੁਹਾਨੂੰ ਨਹੀਂ ਇਹ ਗੱਲਾਂ ਦਾ ਪਤਾ ਮੈਂ ਤੁਹਾਡੇ ਵੀ ਖਿਲਾਫ਼ ਨਹੀਂ ਬੋਲਦਾ ਤੁਸੀਂ ਸਾਰੇ ਭਰਾ ਹੋ ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇਵੇ ਲੱਖਾ ਵੀ ਜਦੋਂ ਅਸੀਂ ਕਿਹਾ ਸੀ ਵੀ ਅਸੀਂ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਆ ਤਾਂ ਸਾਡੇ ਪਿੰਡ ਕਿਉਂ ਆਇਆ ਸੀਗਾ ਉਹ ਸਾਡੇ ਪਿੰਡ ਵੀ ਜੇ ਫੋਕੀ ਸ਼ੋਹਰਤ ਲੈਣ ਦਾ ਮਾਰਾ ਨਹੀਂ ਸੀ ਆਇਆ ਜਿਹੜੇ ਅਸਲੀ ਬੰਦੇ ਨੇ ਉਹ ਗੱਲ ਦਾ ਮੈਨੂੰ ਮੈਂ ਤੁਹਾਡੇ ਤੋਂ ਜਵਾਬ ਪੁੱਛਣਾ ਚਾਹੁੰਦਾ ਵੀ ਜਿਹੜੇ ਅਸਲੀ ਬੰਦੇ ਨੇ ਗੱਲ ਦਾ ਜਵਾਬ ਦਿਓ ਵੀ ਸਾਡੇ ਪਿੰਡ ਉਹ ਕੀ
ਜਾਉਂਦੇ ਵਾਜਦੇ ਰਹੋ, ਅਸੀਂ ਹੁਣ ਲਾਈਵ ਕੱਢਦੇ ਹਾਂ, ਜਿਨ੍ਹਾਂ ਨੇ ਜਿੱਦਾਂ ਵੀ ਕੋਈ ਹੋਇਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਬੇ ਹੋਏ। ਧੰਨਵਾਦ ਤੁਹਾਡਾ। ਓਕੇ, ਸਤਿ ਸ਼੍ਰੀ ਅਕਾਲ।